يا رسول الله نالای رسالت یا رسول الله نالای حیدری یا علی نالای حیدری یا علی حسینیت زندہ باد حسینیت زندہ باد یزیدیت زندہ باد یزیدیت زندہ باد پاک زہرار دشمن تلانا بے شمار پاک مخدومان دشمن تلانا بے شمار صلوات بر یا قدی عظمت تیرے بوان أعوذ بالله من الشيطان اللعين بسم الله الرحمن الرحيم الصلاة والسلام على أشرف الأنبياء والمرسلين الذي كلا في شانه وما أرسلناك إلا رحمة للعالمين نبي بذات الصلوات شجاعت کا صدف مینارائے الماس کہتے ہیں شجاعت کا صدف مینارائے الماس کہتے ہیں غریبوں کا سہارا اور بے قصوں کی آس کہتے ہیں سازش جس کے علم کی چھاؤں سے لرزیں اسے عرض و سما والے سخی عباس کہتے مولا باز رکھے کون عباس ہر بازمیر شخص کا احساس ہو گیا اور ٹوٹے دلوں کے لیے یہ آس ہو گیا پھیلا تو کائنات کی وسعت چھا گیا سمتا وفا کا ذکر تو عباس ہو مولا سلامت رکھے آباد شاد رہو اجازت ہوئے تو میں دو شیر باب الحوائج حضرت عباس علیہ السلام دی شان دنیا کے سامنے اردو زبان پیش کروں لگا ایک سلوات دیکھو سلوات سارے بھی یاد ہے عبادت سمجھ کے باؤ بولو سلوات قرآن کے ہونٹوں پہ یہ بات سہانی ہے قرآن کے ہونٹوں پہ یہ بات سہانی ہے سہانی ہے قرآن کے ہو تو یہ بات
سلامت رکھے آباد و شاد رہو. میری امید تو زیادہ سننے پہ ہو. قرآن کے ہونٹوں پہ یہ بات سہانی ہے, عباس کے قدموں میں دارین کا پانی ہے. کون عباس؟ میاری سماعت بلند. میں شیر پہ پڑھ رہا. آدم کو علی نے تو ہاتھوں سے بنایا ہے, جو کہ جس کو غازی وہ جوانی ہے. سلامت رکھے. اکبر بھی جھکے جس کو غازی وہ جوانی ہے, عباس کے قدموں میں دارین کا پانی ہے. قرآن کے ہونٹوں پہ یہ بات سہانی ہے. مولا سلامت رکھے. کائنات کی مد شیر جناب کے سامنے میں پڑھ لگا. معرفت علی مومن توجہ چاسا. امیر کائنات کی شہادت تو بعد امام حسن اور جناب زینب نے یہ مشورہ کیتا, بابے دی شہادت تو بعد کوئی خوشی نہیں دیکھی, کیوں نہ سا حضرت عباس دا رشتہ طے کریے. مختصر کرا میں اتنی یاد. جناب عبداللہ دے گھر آ گئے. جناب عبداللہ سائن و بابا دے والد دا نام ہے جناب عبداللہ. جیرا گل شہنشاہ دا حرم ہے نا, انہاں دے جناب بابا دے والد دا نام جناب عبداللہ. جناب عبداللہ دے گھر آ گئے امام حسن اور جناب زینب علیہ. جناب زینب علیہ سین لو بابا دی والدہ دے پاسے ویکھیا تے اسا لو بابا دا رشتہ غازی دے کیتے منگن آیا. جد غازی دا نام آئے سین لو بابا دی والدہ ام المصائب سین دے پاسے ویکھیا دی اسا غازی اسا لو بابا دا رشتہ طے کر چھوڑے آئے. سین جناب زینب دے پاس لے کے آ دیے کل رات ہمیں زہرا نے جگایا تو کل رات ہمیں آ کر زہرا نے جگایا تو بابا کو میرے گھر کی تو رانی ہے. میرے گھر کی تو رانی ہے, غازی و جوانی ہے, دارین کا پانی ہے, بات سہانی ہے. مزید تو جو چاہنا شادی کا دن مقرر ہو گیا, تاریخ طے ہو گئی. مولا عباس دولہ بن گئے. میرا حسن اور حسین حضرت عباد کو لائے. میرے تو پوچھو امام حسن اور امام حسین حضرت عباس کو پوشاک کیویں پوائیے, چہرہ کیویں پائے, منظر کیڑا بڑے شریف ہو. پوشاک کا جنت سے شبیر نے منگوایا, پوشاک کا جنت سے شبیر نے منگوایا.
ਮੰਗਵਾਇਆ ਫਿਰ ਨੂਰ ਬਾਰਾ ਸੇਰਾ ਫਿਰ ਨੂਰ ਬਾਰਾ ਸੇਰਾ ਜਬ ਹਸਨ ਨੇ ਪਹਿਨਾਇਆ ਗਾਲੀ ਪੈਰ ਦਾ ਮਾ ਕੇ ਜ਼ੈਨਬ ਨੇ ਹੀ ਤਾਨੀ ਹੈ ਗਾਜ਼ੀ ਪਹਿਰੇ ਦਾ ਮਾਂ ਕੀ ਜ਼ੈਨਬ ਨੇ ਹੀ ਤਾਨੀ ਹੈ ਉਮਰ ਮੋ ਸਾਹਿਬ ਸੈਨ ਅੱਗਾ ਵੱਲੇ ਪਰ ਮੇਂਦਰ ਗਾਜ਼ੀ ਵੀਰ ਪੱਲੂ ਮੈਂ ਬੰਨਣੇ ਜਿਹੜੇ ਗਾਜ਼ੀ ਦੇ ਨੌਕਰ ਬੈਠੇ ਹੋ ਗਾਜ਼ੀ ਪਰਮੇਂਦਰ ਮੁਰਸ਼ਦ ਆਦਿ ਜਿਵੇਂ ਹੁਕਮ ਜਿਵੇਂ ਤੁਹਾਡਾ ਫਰਮਾਨ ਜਦਾਂ ਮੈਨੂੰ ਸੈਨ ਦੀਆਂ ਵਾਲੇ ਦੋ ਜਾਂ ਚਾਰ ਦਫ਼ਾ ਕਹਿ ਪੱਲੂ ਮੈਂ ਬੱਲੇ ਗਾਜ਼ੀ ਫਰਮੇਂਦੇ ਜਿਵੇਂ ਮੁਰਸ਼ਦਾ ਦੀ ਤੁਹਾਡਾ ਹੁਕਮ ਮੈਨੂੰ ਸੈਨ ਫਰਮੇਂਦੀ ਹੈ ਗਾਜ਼ੀ ਪੱਲੂ ਮੈਂ ਬੱਛਾ ਮਗਰ ਮੇਰੀ ਹੀ ਸ਼ਰਤ ਹੈ ਗਾਜ਼ੀ ਫਰਮੇਂਦੇ ਸੈਨ ਫਰਮਾਓ ਕਿਆ ਚਾਹੁੰਦੇ ਹੋ ਤਾਂ ਉਮਾ ਨੂੰ ਸਾਹਿਬ ਸੈਨ ਗਾਜ਼ੀ ਦੇ ਪਾਸ ਲੈ ਕੇ ਆ ਦੀਏ ਪੱਲੂ ਤੇਰਾ ਬਾਂਦੂ ਵੀ ਇੱਕ ਬਾਰ ਪਹਿਨ ਕਹਿ ਦੇ ਪੱਲੂ ਤੇਰਾ ਬਾਂਦੂਗੀ ਇੱਕ ਬਾਰ ਪਹਿਨ ਕਹਿ ਦੇ ਰਿਸ਼ਤੇ ਸੇ ਨਾਇਬ ਕਰ ਤੂੰ ਰਿਸ਼ਤੇ ਸੇ ਨਾਇਬ ਕਰ ਤੂੰ ਇਨਕਾਰ ਪਹਿਨ ਕਹਿ ਦੇ ਬਚਪਨ ਸੇ ਇਸ ਪਲ ਕੇ ਮਲਤ ਮੈਨੇ ਬਾਣੀ ਹੈ ਆਦਾ ਪਿਆ ਲੱਥਾ ਕਰਜ਼ ਲਾ ਕੇ ਬਨ ਦੇ ਵਿੱਚ ਅੱਠ ਨੂੰ ਹਲਮ ਹੋ ਗਈ ਸ਼ਰੀਫ ਕੋਈ ਲੰਬਾ ਮਸਾਇਲ ਨਹੀਂ ਨਹੀਂ ਬਣਨਾ ਜਿਹੜੇ ਘਰੂ ਆਰਾਮ ਸਕੂ ਛੋੜ ਕੇ ਆ ਗਏ ਮਹਿਮਾਨ ਰਹਿ ਗਏ ਜ਼ਹਿਨ ਚ ਰੱਖੋ ਬੰਦ ਸ਼ੁਰੂ ਕੀਤਾ ਹੁਸੈਨ ਦੇ ਉਸ ਜਰਨੈਲ ਦਾ ਜਿਹਦੇ ਆਸਰੇ ਤੇ ਅਲੀ ਦੀਆਂ ਨੂੰਹਾਂ ਤੇ ਦੀਆਂ ਬਰਤਨ ਚੋਰੇ ਦੁਆ ਮੰਗੋ ਪਰਦੇਸ਼ ਸ਼ਾਲਾ ਕਹਿ ਦੇਣ ਦਾ ਮਾਣ ਨਾ ਮੰਗੋ ਦੇਣਾ ਦੇ ਵਿਰਾਮ ਤੇ ਬਹੁ ਮਾਣ ਜਿਹੜੇ ਬਹਿਣਾ ਦੇ ਵਿਰਾਹ ਬੈਠੇ ਬੰਦ ਪੜਦਾ ਹੱਥ ਜਾਣੇ ਤੇ 1400 ਮੀਲ ਦੀ ਤੱਕੀ ਸੈਂ ਆਲਾ ਪੀਣਾ ਲੱਥਾ ਕਰਜ਼ ਲਾ ਤੇ ਮਕਰੂਜ਼ ਹੁਸੈਨ ਦੀ ਮਾਦਾ ਉਹ ਤਰੁੱਟਿਆਸ ਗਈ ਕੁਲ ਤਸਿਆ ਦੀ ਬੈਠਾ ਕਾਕ ਤੇ ਪਿਓ ਸੁਗਰਾਦਾ ਹੁਸੈਨ ਬੈਠਾ ਗਾਗ ਤੇ ਪਿਓ ਸੁਰਾ ਤਰੁੱਟਿਆਸ ਗਈ ਕੁਲ ਦੱਸਿਆ ਤਰੁੱਟਿਆਸ ਗਈ ਕੁਲ ਦੱਸਿਆ ਦੀ ਬੈਠਾ ਕਾਕ ਤੇ ਪਿਓ ਸੁਗ
حسین دا سونا پتر علی اکبر 26 دفعہ اجازت دے کیتے آئے ہے حسین دی آواز آندی ہے اکبر تو میری اکھی دا نور ہے میری اکھاں دی بنائی مک ویسی جوان و ماتمیو تیسرا جوان جون حبشی 21 دفعہ اجازت دے کیتے آئے روڑا لے لوگو آخیر تے حضرت عباس کئی دفعہ حسین کھول آئے حسین دی آواز آئی ہے غازی جے جنگ کرنی ہوئے ہاں نال زینب نہ آوے ہاں نال کرسوم نہ آوے ہاں نال رقیہ نہ آوے ہاں انہیں حق بندے غریباں دے غم وچ رونا کوشش کر دے آؤ کوئی پتہ نہیں کہندے پاسے نال رات رون والا امام بیٹھا ہوئے جوانو ماتمیو غازی آدے مولا میں نوکراں نوکر سرویں نراسا غازی آدے ستاوی رجب ان آکھے مدینہ چھوڑ دیو میں آکھے اجازت تساں فرمایا ابا چپ غازی دی آواز آئی ہے مولا کوفے میری بھیڑ اجڑ دی رہی ہے میں آکھا اجازت تساں فرمایا ابا چپ مکے میں آکھے تساں حج پڑھو غازی پر میں نے تساں فرمایا ابا چپ او جوانو غازی آدے دو محرم ہو گوڑے دیواغ چھت بھائے آئے میں آکھا اجازت تسا فرمایا ابا چوب غازی آدھے نو میر جاگیر دے بارو آن تے محمد لتھین میں آکھا اجازت تسا فرمایا ابا چوب اکبر لتھے قاسم لتھے تسا فرمایا ابا چوب غازی دی آواز آنیے مولا میں نوکر ہاں نوکر سروے دار ایسا میں کوہے کو گلد جواب دیو حسین دے پاسے غازی دے کیا دے مولا جے جنگ نہیں کرنی تا اتنا دساؤ میرے جمن دا کیڑا فائدہ مولا کھڑے رہے قبول فرماوے انجے حق بن دے رون دا جیے روندے کھڑے ہو روندا ہویا شریف ہو غازی خیمہ چاندے پئے جا کیا دتے حسین دی 4 سال دی بھی سکینہ خیمے دے باروں اصغر کو اس انداز نال چائی کھڑی ہے جی جی حکل مار کے آدھی ہے چاچا میں دھوڑے
ਮੈਂਡਾ ਸਰੀਰ ਤਾਂ ਅੱਖੀ ਨਹੀਂ ਖੁੱਲੇਦਾ, ਆਵਾਜ਼ਾਂ ਦੇ ਹੀ ਘੁੱਟ ਪਾਣੀ ਦਾ ਹੋਵੇ ਆ, ਮੈਂਡਾ ਸਰੀਰ ਬਚ ਪੋਵੇ ਆ। ਅੱਲਾ ਜਾਣੇ ਤੁਸਾਂ ਕਿਹੜੇ ਖਿਆਲ ਸ਼ਰੀਫ ਬੈਠੇ ਹੋ, ਸਕੀਨਾ ਦੀ ਚਾਚਾ ਇੱਕ ਘੁੱਟ ਪਾਣੀ ਦਾ ਹੋਵੇ ਆ, ਮੈਂਡਾ ਅਸਰ ਬਚ ਪੋਵੇ ਆ। ਵਾਲੀ ਦੀ ਆਵਾਜ਼ ਆਉਂਦੀ ਹੈ ਸਕੀਨਾ, ਕਹਿੰਦਾ ਬਾਬਾ ਇਜਾਜ਼ਤ ਜੋ ਨਹੀਂ ਦਿੰਦਾ। ਉਹ ਜਵਾਨੋ ਸਕੀਨਾ ਆਦੀ ਹੈ ਚਾਚਾ ਆ, ਮੈਂ ਤੈਨੂੰ ਮਸ਼ਕ ਪਵਾਵਾ। ਉਹ ਸਦਾਤ ਯਾਰੇ ਸਦਾਤ ਮੈਨੀ ਸਹਿਨ ਸਕੀਨਾ ਨੇ ਅਸਗਰ ਕੋ ਜ਼ਮੀਨ ਤੇ ਸਾਏ ਜਾ ਸਮਾਏ, ਮਸ਼ਕ ਚਾਹੀਏ ਪਾਵਣ ਦਾ ਇਰਾਦਾ ਕੀਤਾ ਹੈ। ਹੱਕਰ ਮਾਰ ਕੇ ਆਦੀ ਹੈ ਚਾਚਾ, ਤੈਨਾ ਕਦ ਬੁਲਾਉਂਦੇ ਮੈਂ ਮਸ਼ਕ ਕਿਵੇਂ ਪਵਾਵਾ। ਉਹ ਮਿੱਟੀ ਤੇ ਵੈ ਕਰੋ ਵਾਲਾ ਸਾਹਿਬੇ ਕਿਤਾਬ ਲਿਖਦੇ ਹੁਸੈਨ ਦਾ ਵਫਾ ਦਾ ਪੈ ਕਰ ਜਲਾਇਲ ਹਜ਼ਰਤ ਅਬਾਸ ਇਤਨਾ ਝੁਕ ਹੈ ਝੁਕਦਾ ਝੁਕਦਾ ਦੋਵੇਂ ਹੱਥ ਗਾਂਧੀ ਦੇ ਸਕੀਨਾ ਦੇ ਕਦਮਾਂ ਤੇ ਆਣ ਕੇ ਲੱਗੇ। ਜਾ ਉਮਰ ਮੁਸਾਹਿਬ ਦੀ ਨਿਗਾਹ ਪਈ ਹੈ, ਹੱਕਲ ਮਾਰ ਕੇ ਆਦੀ ਗਾਂਧੀ ਤੈਨੀ ਵਫਾ ਤੂੰ ਸਦਕੇ ਮੌਲਾ ਤੜੇ ਮੈਂ ਕਬੂਲ ਫਰਮਾਵੇ। ਰੋਣ ਵਾਲੇ ਲੋਕ ਸਕੀਨਾ ਦੀ ਆਵਾਜ਼ ਆਉਂਦੀ ਹੈ ਆ ਚਾਚਾ ਮੈਂ ਮਸ਼ਕ ਪਵਾਵਾ। ਔਖੇ ਤੇ ਬਾਵੇ ਸੌਖੇ ਇਤਨਾ ਯਾਦਾ ਅਲਾਮਾ ਸਾਹਿਬ ਆ ਗਏ ਮਸ਼ਕ ਪਵਾਏਸ, ਮਸ਼ਕ ਪਾ ਕੇ ਆਦੀ ਤੁਰਨ ਦਾ ਇਰਾਦਾ ਕੀਤਾ ਹੈ। ਜਾਂ ਮੇਰੇ ਇਮਾਮ ਹੁਸੈਨ ਦੀ ਨਿਗਾਹ ਪਈ ਹੈ, ਹੱਕਲ ਮਾਰ ਕੇ ਆਦੇ ਰਾਜ਼ੀ ਕਿਨ ਤਿਆਰ ਹੈ ਮਸ਼ਕ ਹੈ ਪਵਾਈ ਆਈ। ਰਾਜ਼ੀ ਦੀ ਆਵਾਜ਼ ਆਉਂਦੀ ਹੈ ਮੌਲਾ ਮੈਂ ਹੁਸੈਨ ਸਕੀਨਾ ਮਸ਼ਕ ਪਵਾਈ ਹੈ। ਉਹ ਜਵਾਨੋ ਜਦਾਂ ਸਕੀਨਾ ਨਾਮ ਆਇਆ ਹੈ ਹੁਸੈਨ ਦੀਆਂ ਹੰਝੂ ਡੱਠੀਆਂ, ਸਕੀਨਾ ਦੇ ਪਾਸ ਦੇ ਕੇ ਆਦੇ ਮੈਨਾ ਪਤਰੀ ਸਾਲ ਦਾ ਵੀਰ ਨਹੀਂ ਤੇ ਤੁਹਾਡਾ ਵੀਰ ਫਕਤ ਛੇ ਮਾਦਾ ਹਵਾਲਾ ਦੇ ਮੈਂ ਤੂੰ ਅਕਬਰ ਕਾਸਿਮ ਬੁਲਵੈ ਦਿਨ ਜਦਾਂ ਦੇਂਦਾ ਸਾਥ ਸਾਥ ਬਿਰਾਦਾ ਬਾਕਤਾਈ ਆਉਣ ਦੇ ਆਉਣ ਦੀ ਮਾਦਾ ਹੁਸੈਨ ਬਰਮੇ ਸਕੀਨਾ ਖਿਆਲ ਲਾਲ ਟੋਰੇ ਮਤਾ ਆਪਣਾ ਹੀ ਮਰਾ ਮੌਲਾ ਦਲ ਰਹਿਣ ਕਬੂਲ ਫਰਮਾਵੇ। ਚਾਲਾ ਦੁਨੀਆਂ ਦੀਆਂ ਦੁੱਖਾਂ ਤਕਲੀਫਾਂ ਤੂੰ ਸ਼ਰੀਫੋ ਮਹਫੂਜ਼ ਰੱਖੋ ਤੇ ਕਰਦਾ ਸਦਕਾ। ਸਾਹਿਬੇ ਕਿਤਾਬ ਲਿਖਦੇ ਗਾਜ਼ੀ ਮਸ਼ਕ ਪਾ ਕੇ ਸੱਤ ਜਾਂ ਅੱਠ ਕਦਮ ਚਾਹੇ ਨੇ ਜਾ ਉਮਰ ਮੁਸਾਹਿਬ ਦੀ ਹੱਕ ਲਾਈਏ ਗਾਜ਼ੀ ਘੋੜਾ ਖਿਆ ਵਿੱਚ ਗਿੰਨਾ। ਉਹ ਜਵਾਨੋ ਹੁਸੈਨ ਦਾ ਜਰਨੈਲ ਘੋੜਾ ਗਿਰ ਕੇ ਉੱਠਾ ਹੈ ਜਿੱਥਾ ਉਮਰ ਮੁਸਾਹਿਬ ਸੈਣ ਆਈ ਮੈਂ ਸੈਣ ਗਾਜ਼ੀ ਦੇ ਪਾਸ ਵੇਖ ਲਿਆ ਦੀਏ ਜੇ ਵੰਡਾ ਤਾਂ ਵੱਲ ਵੰਡ ਗਾਜ਼ੀ ਤੇ ਇੱਕ ਮਿੰਨਾ ਤਮਸ਼ੀਰ ਤੇ ਲਾਈ ਵੰਡੇ ਆਵਾਜ਼ਾਂ ਦੇ ਕੱਲ ਮਿਲਣੇ ਜ਼ੇਵਰ ਕੈਦੀਆਂ ਵਾਲੇ ਜਿਵੇਂ ਪਾਵੜੇ ਹਿੰਨ ਸਮਾ ਸਮਝ ਆਈ ਵੰਡ ਯਾ ਹੁਸੈਨ ਦਿਖਾਈ ਵਜੇ ਆਵਾਜ਼ਾਂ ਦੇ ਕਿਵੇਂ ਬੋਲਣੇ ਨਾਲ ਸ਼ਰਾਬੀਆਂ ਦੇ ਮੈਂ ਕੋ ਬੋਲ ਕੇ ਵੀਰ ਵੇਰ ਦਿਖਾਈ ਵਜੇ ਸਾਹਿਬ ਦੀ ਆਵਾਜ਼ ਆਉਂਦੀ ਹੈ ਗਾਜ਼ੀ ਤੂੰ ਜਾਣੇ ਤਾਂ ਮੈਦਾਨ ਜਾਣੇ ਸ਼ਾਮ ਜਾਣੇ ਤਾਂ ਮੈਂ ਜ਼ੈਨਬ ਜਾਣਾ। ਉਹ ਜਵਾਨੋ ਗਾਜ਼ੀ ਦਾ ਘੋੜਾ ਟੁਰੇ 52 ਮਸਤੂਰ 48 ਬੱਚਾ ਜਮਾ ਹੋਇਆ ਹੈ ਸੱਜੇ ਬਿੱਠਾ ਨੇ ਵੱਧ ਖੱਬੇ ਬਿੱਠਾ ਨੇ। ਉਹ ਜਵਾਨੋ ਕਹਿ ਬਿੱਠਾ ਹੈ ਹੁਸੈਨ ਦੇ ਜਰਨੈਲ ਲਿਵਾਕ ਚਾਵਣ ਤੋਂ ਪਹਿਲੇ ਕਿਹੜੇ ਵੇਲੇ ਸੱਜੇ ਕਿਹੜੇ ਵੇਲੇ ਖੱਬੇ ਬਿੱਠਾ ਹੈ। ਉਹ ਸਦਾਤ ਗਾਰੇ ਸਦਾਤ ਉਮਰ ਮੁਸਾਹਿਬ ਦੀ ਆਵਾਜ਼ ਆਉਂਦੀ ਹੈ ਗਾਜ਼ੀ ਕਹਿ ਲੱਭਦਾ ਹੈ ਗਾਜ਼ੀ ਦੀ ਆਵਾਜ਼
ਸਾਲ ਆਉਂਦੀ ਹੈ ਰਵੇਂਦੀ ਹੀ ਉਹ ਗੱਲ ਹੈ ਜਦੋਂ ਮੈਂ ਪਹਿਲੇ ਰੀਤ ਸਵਾਰ ਆਉਂਦਾ ਕਿਦਾਂ ਅਕਬਰ ਆ ਕੇ ਘੋੜੇ ਦੀ ਵਾਗ ਜੱਟ ਪੈਂਦਾ ਕਿਦਾਂ ਕਲਸ ਮਾਵੈਂਦਾ ਅੱਜ ਸੋਚਿੰਦਾ ਇਹੋ ਪਿਆ ਮੈਨੇ ਜਾਣਾ ਵਾਲਾ ਕੋਈ ਨਹੀਂ ਆਬਾਦ ਸ਼ਾਦਰੋ ਇੰਡੇ ਹੱਕ ਬਣਦੇ ਸ਼ਰੀਫੋ ਸਦਾ ਪਿਆਰ ਸਦਾ ਦੁਆਲੀ ਨੀਂ ਜਾਏ ਮੈਦਾਨ ਚ ਆਏ ਦਰਿਆ ਦੇ ਕਿਨਾਰੇ ਤੇ ਆਏ ਮਸ਼ਕ ਪਾਣੀ ਦੀ ਭਰੀ ਸੋਹਣਾ ਬਦਾ ਲੜਦਾ ਹੁਸੈਨ ਦਾ ਜਰਨੈਲ ਉਹ ਜਵਾਨ ਮੈਂ ਆਪਣੀ ਜੀਵੇ ਜੋ ਲੜਦਾ ਖੜਾ ਹੁਸੈਨ ਦੀ ਚਾਰ ਸਾਲ ਦੀ ਧੀ ਸਕੀਨਾ ਢੁਰਦੀ ਢੁਰਦੀ ਉੱਥਾ ਆਈ ਹੈ ਜਿੱਥਾ ਇਮਾਮ ਹੁਸੈਨ ਖੜੇ ਆਏ ਬੀਬੀ ਹੱਕਲ ਮਾਰ ਕੀ ਆ ਜੀ ਬਾਬਾ ਮੈਂ ਕੁਛ ਚਾ ਮਿਲਾ ਹੁਸੈਨ ਦੀ ਆਵਾਜ਼ ਆਉਂਦੀ ਹੈ ਸਕੀਨਾ ਵਾਲੀ ਕੁਤੈ ਠੋਰੇ ਵੰਜ ਮੈਦਾਨ ਦੇਖਾ ਔਲਾਦ ਆਲਿਓ ਮੈਂ ਹੁਸੈਨ ਸਕੀਨਾ ਮੈਦਾਨ ਵਾਲੇ ਪਾਸੇ ਨਿਗਾਹ ਕੀਤੀ ਹੈ ਕਿਆ ਜਿੱਥੇ ਘੋੜੇ ਨਾਲ ਘੋੜੇ ਤਲਵਾਰ ਨਾਲ ਤਲਵਾਰ ਸੁੰਬ ਨਾਲ ਸੁੰਬੇ ਫੌਜਾਂ ਦੀ ਭੀੜ ਮਾਰੋ ਮਾਰੋ ਦੀ ਆਵਾਜ਼ਾਂ ਜਲਦੀ ਨਾਲ ਵਾਪਸ ਵੱਲੀ ਹੈ ਹੱਕਲ ਮਾਰ ਕੇ ਆ ਜੀ ਬਾਬਾ ਫੌਜਾਂ ਦੀ ਭੀੜ ਮੈਂ ਕੁਛ ਚਾ ਨਜ਼ਰਦਾ ਨਹੀਂ ਉਹ ਸਦਾ ਪਿਆਰੇ ਸਦਾਤ ਤੂੰ ਵੇਲੇ ਮੇਰੇ ਇਮਾਮ ਨੇ ਸਕੀਨਾ ਤੂੰ ਕਮਰ ਚੁਚਾ ਕੇ ਬੁਲੰਦ ਕੀਤਾ ਫਰਮੇ ਨੇ ਸਕੀਨਾ ਗੋ ਨਾਲੇ ਧੀਆਂ ਵਾਲੇ ਉਹ ਜੀਵੇ ਜੋ ਮੈਨੀ ਸੈਂਟੇ ਦੀ ਘੜੀ ਆਈ ਅੱਲਾ ਬੱਚੜੇ ਮਰਦ ਹਕੀਮ ਪਿੰਟੂ ਫੈਲ ਹੀ ਕਮੀ ਨੇ ਵਾਰ ਕੀਤੇ ਗਾਜ਼ੀ ਦਾ ਛੱਜਾ ਬਾਜ਼ੂ ਖਲਮ ਹੋਇਆ ਹੈ ਗਾਜ਼ੀ ਦੀ ਆਵਾਜ਼ ਆਉਂਦੀ ਹੈ ਵੰਜ ਵੇ ਸਕੀਨਾ ਦੀ ਵੇਲ ਗਈ ਉਹ ਸਦਾ ਗਹਿਰੇ ਸਦਾ ਗਾਜ਼ੀ ਨੇ ਮਸ਼ਕ ਦਾ ਤਸਮਾ ਬਹਿਨ ਮੁੰਡੇ ਚ ਰੱਖਿਆ ਉਹ ਜਵਾਨੋ ਜੀਵੇ ਦੋਦੇ ਦੀ ਘੜੀ ਆਈ ਬੈਲਈ ਨੇ ਵਾਰ ਕੀਤੇ ਗਾਜ਼ੀ ਦਾ ਖੱਪਾ ਬਾਜ਼ੂ ਖਲਮ ਹੋਇਆ ਹੈ ਗਾਜ਼ੀ ਦੀ ਆਵਾਜ਼ ਹੱਥ ਕੱਲਾ ਮੁੱਠੀ ਗਏ ਤੇ ਤਰੁੱਟ ਮਾਰ ਗਿਆ ਸੁਰਫਾ ਦਾ ਗੱਲ ਜੀਓ ਸਾਰ ਰੱਖ ਰਹਾ ਵਾਰ ਦੀ ਗਰਦਨ ਤੇਰੀ ਆਵਾਜ਼ੀ ਵਾਲੇ ਵਾਲੇ ਆਹਦਾ ਕਈ ਗੱਲਾਂ ਦੀ ਆਖੀਏ ਮੇਰਾ ਇਮਾਮ ਮੈਦਾਨ ਸ਼ਾਇਰ ਹੱਕਲ ਮਾਰ ਕੀ ਆਲੇ ਵਾਲੀ ਮੈਂ ਤੁਹਾਡੇ ਮੈਂ ਗਰੀਬ ਹੋ ਗਿਆ ਲਾਲੀ ਦੀ ਆਵਾਜ਼ ਆਉਂਦੀ ਹੈ ਮੌਲਾ ਨਿਗਾਹ ਕੀਤੀ ਹੈ ਕਿਆ ਦਿੱਤੇ ਮੇਰੇ ਇਮਾਮ ਦੇ ਪੱਗ ਦੇ ਪੇਚ ਖੋਲ ਕੇ ਗੱਲ ਛਾਏ ਹੋਏ ਉਹ ਜਵਾਨੋ ਅੱਖੀ ਸਾਵਣ ਦੇ ਬਦਲ ਵਾਂਗ ਮਸਤੀਆਂ ਪਈਆਂ ਅੱਜਕਲ ਮਾਰ ਗਿਆ ਲਗਾਲੀ ਮੈਡੀ ਦਾੜੀ ਰੰਗ ਸੁਫੈਦ ਹੋ ਗਈ ਹੈ ਆਵਾਜ਼ਾਂ ਦੇ ਮੈਡੀ ਕਮਰ ਝੁਕ ਗਈ ਹੈ ਬਸ ਆਖੀ ਲਵ ਸ਼ਰੀਫੋ ਜਿਤਨੇ ਰੋਵਣ ਦਿਲੀ ਇਤਨਾ ਲਾ ਬੈਠੀ ਹੋ ਮੇਰੇ ਇਮਾਮ ਨੇ ਗਾਲੀ ਦਾ ਸਰ ਚਾ ਕੇ ਝੋਲੀ ਰੱਖੇ ਪਰ ਮੇਰੇ ਗਾਲੀ ਤੂੰ ਦਹਲੇ ਦਾ ਮਹਿਮਾਨ ਹੈ
میں منت کرے گا میں کو بھرا سال غالی دی آلا دی مولا میں نوکرا نوکر سرے دارا سا تے کو بھرا سٹے تا سر علی سٹے میں بانی دوالا و جوانو جدا علی یہ گل کیتی تے کو حسن بھرا سدے جا پاسے لالو اس پر دلا دی آواز آئیے جیندے تو ہاتھ پاسے تے آئے حکل مار کیا دی غالی میں ڈا پتر سوالی آئی میں ڈے پتر کو بھرا سد غالی پر میں دل آئیو ਮਲੂਮ ਵੀਰੋਂ ਅਜਾ ਵੀਰਨ ਦੀ ਨੂੰ ਨਾਈ ਮੁਕੀ ਜਦ 70 ਕਦਮ ਤੂੰ ਹੱਕ ਲਾਈਏ ਲਾਲੀ ਮੈਂ ਤੂੰ ਬੇਣ ਸਾਜ ਨਹੀਂ ਤਮੈ ਬੈਰ ਪਿਆਂਦੀਆਂ ਲਾਲੀ ਦੀ ਆਵਾਜ਼ ਆਉਂਦੀ ਆਇਓ ਮੇਰੀ ਸ਼ਾਮ ਦੀ ਕੈਦਰ ਬੇੜ ਆਇਓ ਮੇਰੀ ਸ਼ਾਮ ਦੀ ਮੁਸਾਫਰਾਏ ਬੇੜ ਉਹ ਜਵਾਨੋ ਇਤਨਾ ਯਾਦਾ ਫਿਰਾ ਕੁੰਭਰਾ ਸੱਦੇ ਤਰੋੜੀ ਗਾਦ ਦਾ ਬਹੁ ਇਹਦਾ